इस वक्त असं खड़े हाँ जी गुरु खालसा रोड से, तुम देख सकते हो मेन एंट्रेंस हैगी है। तो भाई दान सिंह जिहड़ा यादगारी गेट बनया हुआ इतों, तो इतों जिहड़ा 3 किलोमीटर की दूरी पर घोड़ा मंडी लगी हुई है, तो बहुत उत्थे जिहड़े हैगे कीमती तो कीमती घोड़े पहुंचे हुए हैं पंजाब, करोड़ा करोड़ा के घोड़े है सानू सुनन विच आया, तो असीं जरूर जाके वेखांगे ते तुहानू वी दिखाने आ। तो माघी के मेले से जिहड़ा सारा महीना ही इत्थे लगभग घोड़ा मंडी लगी रहिंदी है माघ के महीने, तो ऑल इंडिया तो जिहड़े हैगे व्यापारी हो गए बिजनेसमैन हो गए जिहड़े है ना घोड़े खरीदने वाले आ चाहे वेचण वाले आ सारे इत्थे मौजूद रहिंदे हैगे आ, ते दिखावांगे तुहानू एक तो एक कीमती लाजवाब इत्थे घोड़े हैगे आ, ते जुड़े रहो इस व्लॉग दे विच। हाँ जी हुण असीं पहुँच गए हाँ घोड़ा मंडी मुक्तसर साहब, तो इत्थों जिहड़ी घोड़ा मंडी बहुत मशहूर है, तो इत्थे एक तो एक जिहड़ा हैगा महंगे तो महंगे घोड़े हुंदे हैगे आ, तो आपां देखदे हां सारे किहड़ी किहड़ी नस्ल आईआं होईआं ते कित्थों कित्थों लोक आए हुए है सारा कुछ देखते हैं। इत्थों घोड़े ले जा के लोग जिहड़े है घोड़ दौड़ा हुंदियां वह भी तुहानू दिखावांगे अगे व्लॉग दे विच, ते सारा दिखावांगे तुहानू घोड़िआं बारे। असीं घोड़ा मंडी वल नूं जा रहे हां, ते मेन राह यही पैंदा गुरु हरसा रोड तो, जदों आपां 3 किलोमीटर अगे नूं आउणे हैगे आ तां बहुत सोहणा इह दृश्य हैगा, घोड़ा मंडी दे नां तों जाणी जांदी इह मंडी, ते पूरी चहल पहल है, अज मौसम भी साफ है। मेला माघी ते आए हुए मुक्तसर साहब, तो इस वक्त खड़े हैं चहल फार्म, तो चहल स्टड फार्म जिहड़ा कि इन्हां दा मेन हैडक्वार्टर जिहड़ा हैगा बठिंडे है, तो इत्थे मुक्तसर साहब दे विच इन्होंने प्रदर्शनी लगाई हुई है, तो बाकी आपां जानकारी लैंदे आ। अंकल जी मेन ओनर ने आत्मा सिंह जी नाम इन्हां दा, अंकल जी दसो माड़ा जरूर। मैं आत्मा सिंह चहल, साडा बठिंडे दे विच मानसा रोड ते चहल फार्म है, असीं तकरीबन 9 तरीक दे इत्थे आए हुए हैंगे मुक्तसर, 40 मुक्तियां दी आजाद दे विच इत्थे मुक्तसर सर दी धरती ते साडे घोड़े सारे लियांदे होए है, तकरीबन 30-35 घोड़े घोड़ियां हैगे। ठीक है जी। ते सारियां ब्रीडां हैगियां, कम से कम असीं 40 साल दे इह कम करदे आंगे घोड़ियां दे कम्मां च। पहला मैं आप ज्यादा देखदा सी, अजकल मैं कनेडा चलिया जाना, अजकल मेरा बेटा निरभय सिंह चहल। ठीक है जी। ज्यादा उही देखभाल करता है, मैं थोड़ा जा बाहर रहना गा, तो चंगी ब्लीड रखी हुई है साढ़े को, मारवाड़ी भी घोड़िया है सारिया, सारिया लैने नूरिया भी है, नुगरे घोड़े भी है, घोड़ा साढ़े को एक नुगरा है 70 इंच है फट्टी वाली, समुद्र समुद्र का बच्चा है, समुद्र का बच्चा है, पिछले का बच्चा है 40 साल का तजर्बा है जी, 40 साल होर डंगाई के सारिया गलां जाणांगे अंकल जी का, जिवें तजर्बा है 40 साल का। हाँ जी। तो सारे ब्रीडा तकरीबन हर वक्त ही असी रख देंगे, जिमें हमें खड़िया है नुगरिया घोड़िया चंगे ब्रीड है, सारी चंगे खानदान है, जिमें घोड़ा जी नहीं घोड़ी है जी, जिमें घोड़ी हैगी। की नाम है जी का? ये यदा नाम तो है जी, तुम ए ला लो भी ये गुलजार की बच्ची है, गुलजार की। हाँ जी, गुलजार घोड़े की बच्ची है। ठीक है जी। हाँ जी, गुलजार घोड़ा जय मंगल सीगा बहुत चंगा घोड़ा सी। ठीक है जी। ओदी बच्ची है, ओदी बच्ची है। हां जी हां जी, ओदी बच्ची है। ते अगे जे आपा गल करी आ जो। हां जी,
ਇਹ ਸਾਰੀਆਂ ਘੋੜੀਆਂ ਜੀ? ਹਾਂ ਇਹ ਸਾਰੀਆਂ ਘੋੜੀਆਂ, ਇਹ ਵੀ ਗਲਜਾਰ ਦੀ ਬੱਚੀ ਹੈ, ਬਹੁਤ ਚੰਗੀ ਲੈਣ ਦੀ ਹੈਗੀ। ਇਹ ਆਪਣੇ ਘੋੜੇ ਤੋਂ ਹੀ ਜਿਹੜਾ ਆਪਣੇ ਕੋਲ ਸਟੱਡ ਹੈਗਾ ਤੇ ਸਮੁੰਦਰ ਦਾ ਬੱਚਾ ਹੈਗਾ, 70 ਇੰਚ ਹਾਈਟ ਹੈ, ਉਹ ਤੋਂ ਇਹ ਗੱਭਣ ਹੈਗੀ। ਗੱਭਣ ਹੈ ਜੀ, 70 ਇੰਚ ਹਾਈਟ ਹੈ। ਹਾਂਜੀ ਹਾਂਜੀ। ਤਾਂ ਤੁਸੀਂ ਦੇਖ ਸਕਦੇ ਹੋ ਬੇਸ਼ਕੀਮਤੀ ਜਿਹੜੇ ਹੈਗੇ ਸਾਰੇ ਇੱਥੇ ਜਾਨਵਰ ਹੈ, ਵਾਈਟ ਕਲਰ ਦੇ ਵਿੱਚ ਹੈ ਸਾਰੇ। ਹਾਂਜੀ। ਤੇ ਇਹ ਇਹਨਾਂ ਦੀ ਅਸੀਂ ਦੇਖੀਏ ਖਾਸੀਅਤ, ਜ਼ਿਆਦਾਤਰ ਜਿਹੜੇ ਇੱਥੇ ਜਾਨਵਰ ਵਾਈਟ ਕਲਰ ਦੇ ਹੈਗੇ ਆ। ਹਾਂਜੀ ਹਾਂ, ਇਹ ਵਾਈਟ ਕਲਰ ਜਿਹੜੇ ਨੁਗਰਾ ਹੈ ਜੀ। ਇਹਦਾ ਰੇਟ ਦਾ ਵੀ ਫਰਕ ਹੁੰਦਾ ਜੀ ਬਲੈਕ ਤੇ ਵਾਈਟ ਦਾ? ਨਹੀਂ, ਰੇਟ ਦਾ ਤਾਂ ਐ ਵੀ ਬਲੀਡ ਦੇਖ ਕੇ ਹੁੰਦਾ ਵੀ ਚੰਗੀ ਬਲੀਡ ਕਿਹੜੇ ਖਾਨਦਾਨ ਤੋਂ ਹੈ, ਗਾਹਾਂ ਇਹਦੇ ਦਾਦਾ ਪੜਦਾਦਾ, ਉਹਦੇ ਤੇ ਡਿਪੈਂਡ ਕਰਦਾ ਹੈਗਾ। ਡਿਪੈਂਡ ਕਰਦਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਤਾਂ ਆਪਾਂ ਅੱਗੇ ਚੱਲਦੇ ਹਾਂ ਜੀ, ਵੀ ਜਿਵੇਂ ਨੁਗਰੇ ਚ ਵੀ। ਠੀਕ ਹੈ ਜੀ। ਹਾਂਜੀ ਹਾਂਜੀ। ਜੇ ਆਪਾਂ ਇਹਦੇ ਬਾਰੇ ਗੱਲ ਕਰੀਏ, ਇਹ ਵੀ ਨੁਗਰੀ ਹੈ, ਜਿਵੇਂ ਇਹ ਰਾਜਸਥਾਨ ਚ ਘੋੜਾ ਹੈ ਤੇ ਆਪਣਾ ਕੀ ਸੂਰੇ ਵਾਲੇ ਘੋੜਾ ਹੈਗਾ, ਗਿਆਨ ਸਿੰਘ ਹੈ ਉਹਦੇ ਕੋਲੇ ਹੈ, ਬਿੱਲੇ ਹੀ ਉਹ ਹੈ, ਇਹ ਵੀ ਜੈ ਮੰਗਲ ਹੈ, ਇਹ ਬਿੱਲੇ ਨੂੰ ਜੈ ਮੰਗਲ ਕਹਿ ਦਿੰਦੇ ਆ। ਠੀਕ ਹੈ ਜੀ। ਇਹਨੂੰ ਅੱਜ ਕੱਲ੍ਹ ਜਿਵੇਂ ਮੁਸਲਮਾਨ ਬਰਾਦਰੀ ਹੈ ਉਹ ਬਹੁਤ ਇਹਨੂੰ ਪਸੰਦ ਕਰਦੇ ਆ, ਇਹਨੂੰ ਸ਼ੁਭ ਗਿਣਦੇ ਆ ਜੈ ਮੰਗਲ ਨੂੰ, ਬਹੁਤ ਚੰਗੀ ਘੋੜੀ ਹੈ। ਇਹਦੀਆਂ ਅੱਖਾਂ ਦਾ ਵੀ ਫਰਕ ਹੈ ਨਾ? ਹਾਂਜੀ, ਅੱਖਾਂ ਉਹੀ ਬਿੱਲੀ ਅੱਖਾਂ ਹੈ ਨਾ, ਜੈ ਮੰਗਲ ਉਹਨੂੰ ਜੈ ਮੰਗਲ ਕਹਿੰਦੇ, ਉਹਨੂੰ ਜੈ ਮੰਗਲ ਕਹਿ ਦਿੰਦੇ ਆ ਬਿੱਲੀ ਅੱਖਾਂ। ਇਹਦਾ ਰੇਟ ਜ਼ਿਆਦਾ ਹੋਏਗਾ ਜੀ? ਹਾਂਜੀ ਹਾਂ, ਇਹਦਾ ਰੇਟ ਜ਼ਿਆਦਾ ਨੋਰਮਲ ਨਾਲ। ਹਾਂਜੀ ਹਾਂਜੀ, ਬਹੁਤ ਚੰਗੀ ਘੋੜੀ ਹੈ। ਤਾਂ ਇੱਕ ਤੋਂ ਇੱਕ ਜਿਹੜਾ ਇਹ ਸਾਡਾ ਨੌਕਰ ਹੈ, ਬਹੁਤ ਪੁਰਾਣਾ ਰਾਜੂ ਨਾਮ ਹੈ ਇਸਕਾ ਜੀ, ਬਹੁਤ ਬਹੁਤ ਵਧੀਆ ਸਾਂਭਦਾ ਇਹ, ਜਿਵੇਂ ਖਰਖਰਾ ਮਾਰਨਾ, ਸਾਂਭ ਸੰਭਾਲ ਕਰਨੀ, ਬਹੁਤ ਇਹਨੂੰ ਸ਼ੌਂਕ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਖੁਰਾਕ ਦੇ ਲਈ ਜਿਹੜਾ ਹੈਗਾ ਪੂਰੇ ਕੈਬਿਨ ਬਣਾਏ ਗਏ ਇਹਨਾਂ ਵੱਲੋਂ, ਸਾਫ ਸਫਾਈ ਸਾਰੇ ਵਧੀਆ, ਮੂੰਗਫਲੀ ਦਾ ਨੀਰਾ ਜਿਵੇਂ, ਤੇ ਆਪਣਾ ਕੀ ਕਹਿੰਦੇ ਹੁੰਦੇ ਆ ਮੋਠਾਂ ਦੀ ਚੂਰੀ, ਛੋਲਿਆਂ ਦੀ ਚੂਰੀ, ਹੈਂਜੀ, ਬਾਜਰਾ ਬਾਜਰਾ ਦੜਕੇ ਸਾਰਾ ਇਸ ਤਰ੍ਹਾਂ ਸਪੈਸ਼ਲ ਜਿਹੜਾ ਹੈਗਾ ਟੈਂਟ ਮੇਨਟੇਨ ਕੀਤਾ ਹੋਇਆ ਬਹੁਤ ਵਧੀਆ ਤਰੀਕੇ ਦੇ ਨਾਲ, ਤੇ ਉਹਦੇ ਵਿੱਚ ਜਿਹੜਾ ਇਹਨਾਂ ਨੇ ਪ੍ਰਦਰਸ਼ਨ ਕੀਤੇ, ਡੈਮੋ ਕੀਤੇ ਹੈਗੇ ਆ ਹਾਰਸ, ਤੇ ਜਿਵੇਂ ਅੰਕਲ ਜੀ ਨੇ ਦੱਸਿਆ ਫੋਰਨ ਦੇ ਵਿੱਚ ਵੀ ਜਾਂਦੇ ਜੀ ਆਪਣੇ, ਇਦਾਂ ਮਤਲਬ ਕਿ ਲਿੰਕ ਆਈ ਆਪਾਂ? ਬਿਲਕੁਲ ਜਾਂਦੇ ਆ ਜੀ। ਠੀਕ ਹੈ ਜੀ। ਹਾਂਜੀ, ਫੋਰਨ ਵੀ ਜਾਂਦੇ ਆ। ਠੀਕ ਹੈ ਜੇ ਆਪਾਂ ਫੋਰਨ ਦੀ ਗੱਲ ਕਰੀਏ ਜੀ, ਫੋਰਨ ਦੇ ਨਾਲ ਆਪਣਾ ਬਿਜ਼ਨਸ ਦਾ ਕੀ ਸੰਬੰਧ ਹੈ? ਬਿਜ਼ਨਸ ਦਾ ਇਹ ਹੈ ਜਿਵੇਂ ਚੰਗੇ ਚੰਗੇ ਬਾਹਰ ਬੰਦੇ ਬੈਠੇ ਹੈਗੇ, ਹਾਂਜੀ ਹਾਂਜੀ, ਵਿੱਚ ਉਹਨਾਂ ਦਾ ਵੀ ਸਾਡੇ ਨਾਲ ਨੈੱਟ ਤੇ ਹੀ ਸੰਪਰਕ ਹੈਗਾ। ਆਪਣੀ ਕਮਿਊਨਿਟੀ ਦੇ ਲੋਕ ਤੇ ਅਦਰ? ਨਹੀਂ, ਆਪਣੀ ਤੋਂ ਅਲੱਗ ਵੀ, ਅਲੱਗ ਵੀ ਹੈ, ਆਪਣੀ ਤੋਂ ਅਲੱਗ ਵੀ, ਆਪਣੀ ਕਮਿਊਨਿਟੀ ਤੋਂ ਅਲੱਗ ਵੀ ਹੈ। ਠੀਕ ਹੈ, ਫਿਰ ਉਹਨਾਂ ਨੂੰ ਤੁਸੀਂ ਸਪਲਾਈ ਕਰਦੇ ਹੋ? ਹਾਂਜੀ, ਸਪਲਾਈ ਬਹੁਤ ਸ਼ੌਂਕ ਹੈ ਜੀ ਉਹਨਾਂ ਨੂੰ। ਠੀਕ ਹੈ ਜੀ। ਤਾਂ ਉਹ ਵੀ ਸ਼ੌਂਕ ਜਿਹੜਾ ਹੈਗਾ ਉਹ ਇਧਰੋਂ ਉਹਨਾਂ ਨੂੰ ਦੇਖ ਦੇਖ ਕੇ ਬਣਿਆ ਹਨਾ? ਹਾਂਜੀ ਹਾਂਜੀ। ਤਾਂ ਪੰਜਾਬੀ ਜਿੱਥੇ ਵੀ ਜਾਂਦੇ ਨੇ ਹਨਾ, ਮੱਲਾਂ ਛੱਡਦੇ ਨੇ ਆਪਣੀਆਂ, ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਅੰਕਲ ਜੀ ਨੇ ਦੱਸਿਆ ਫੋਰਨ ਦੇ ਵਿੱਚ ਵੀ ਜਿਹੜੀ ਅਟੈਚਮੈਂਟ ਹੈ ਇਹਨਾਂ ਦੀ ਬਿਜ਼ਨਸ ਦੀ। ਹਾਂ, ਇਹ ਸਾਰੇ ਨੁਗਰੇ ਆ, ਜਿਵੇਂ ਸਾਰੀਆਂ ਘੋੜੀਆਂ ਨੁਗਰੀਆਂ, ਇਹ ਚੰਗੀ ਲੈਣ ਦੀਆਂ। ਇਹ ਆਪਣੇ ਕੋਲ ਘੋੜਾ ਹੈਗਾ ਸਾਡਾ ਜਿਹੜਾ ਆਪਣੇ ਕੋਲ, ਤੇ ਉਸੇ ਤੋਂ ਇਹ ਗੱਭਣ ਨੇ ਸਾਰੀਆਂ ਘੋੜੀਆਂ। ਇਹਦੀ ਹਾਈਟ ਕਿੰਨੀ ਹੈ ਜੀ? ਇਹਦੀ ਹਾਈਟ ਹੈਗੀ ਜੀ 65 ਇੰਚ। ਹਾਂਜੀ, ਇਹਦੀ 64 ਹੈ, ਇਹਦੀ 65 ਹੈ ਜੀ। ਤੇ ਨਾਮ ਸਾਰਿਆਂ ਦੇ ਅੱਡ ਅੱਡ ਹੋਣਗੇ ਹਨਾ? ਹਾਂਜੀ ਹਾਂਜੀ, ਅੱਡੋ ਅੱਡ। ਹਾਂਜੀ, ਨਾਮ ਸਾਰਿਆਂ ਦੇ ਅੱਡੋ ਅੱਡ। ਤੇ ਖੁਰਾਕ ਬਾਰੇ ਵੀ ਇਹਨਾਂ ਦਾ ਜ਼ਰੂਰ ਦੱਸ ਦਿਓ, ਠੰਡ ਦੀ ਗਰਮੀ ਦੀ? ਠੰਡ ਦੀ ਹੈ ਜੀ, ਜਿਵੇਂ ਗਰਮੀ ਹੈ, ਗਰਮੀ ਦੇ ਵਿੱਚ ਤਾਂ ਜਿਵੇਂ ਹਰਾ ਵੀ ਪਾਉਣਾ, ਲੂਸਣ ਵੀ, ਤੇ ਆਪਣਾ ਜਮੀ ਵੀ ਪਾਉਣੇ ਆਗੇ। ਤੇ ਗਰਮੀ ਦੇ ਵਿੱਚ ਜਿਵੇਂ ਤੁਸੀਂ ਲਾ ਲਓ ਵੀ ਜਮੀ, ਸੁੱਕੀ ਜਮੀ। ਠੀਕ ਹੈ ਜੀ। ਗਰਮੀ 'ਚ ਇੱਕ ਦਿਨ ਦੇ ਵਿੱਚ ਪਾਣੀ ਕਿੰਨਾ ਕੁ ਪੀ ਲੈਂਦਾ ਜੀ? ਪਾਣੀ ਘੱਟੋ ਘੱਟ ਇੱਕ ਦਿਨ ਦੇ ਵਿੱਚ ਐਂ ਲਾ ਲਓ ਵੀ 15 ਕੁ ਲੀਟਰ ਪਾਣੀ 20 ਦੇ ਵਿੱਚ 15 ਦੇ ਵਿੱਚ ਇਹਨਾਂ ਨੇ ਪੀ ਜਾਣਾ। ਹਾਂਜੀ, ਹੋਣਾ ਇਸ ਟਾਈਮ ਜਦੋਂ ਗਰਮੀ ਹੈ ਉਦੋਂ ਵਧ ਜਾਂਦਾ 30-30 ਲੀਟਰ, ਉਦੋਂ ਡਬਲ ਹੋ ਜਾਂਦਾ, 30 ਲੀਟਰ ਹੋ ਜਾਂਦਾ। ਹਾਂਜੀ ਹਾਂਜੀ, ਫਿਰ ਇਹਨਾਂ ਨੂੰ ਨਵਾਉਣਾ ਵੀ ਪੈਂਦਾ, ਚੰਗੀਆਂ ਮੋਟਰਾਂ ਲਾਈਆਂ ਹੋਈਆਂ ਨਵਾਉਣ ਵਾਸਤੇ, ਤੇ ਚੰਗੇ ਹਾਂਜੀ ਤਕਰੀਬਨ ਗਰਮੀ 'ਚ ਰੋਜ਼, ਤੇ ਚੰਗੇ ਕੂਲਰ ਲਾਏ ਹੋਏ ਹੈ, ਏਸੀ ਵੀ ਲਾਏ ਹੋਏ ਹੈ। ਹਾਂਜੀ, ਜਿਹੜਾ ਆਪਣਾ ਬਠਿੰਡੇ ਹੈੱਡਕੁਆਰਟਰ ਹੈ ਜੀ, ਜਿਹੜਾ ਸਟੱਡ ਫਾਰਮ ਹੈਗਾ, ਉਹ ਕਿੰਨੇ ਜਗ੍ਹਾ 'ਚ ਬਣਿਆ ਹੋਇਆ ਹੈਗਾ? ਉਹ ਬਣਿਆ ਹੋਇਆ ਜੀ ਘੱਟੋ ਘੱਟ ਵੀ ਤੁਸੀਂ ਲਾ ਲਓ ਵੀ 5000 ਏਕੜ 'ਚ। ਹਾਂਜੀ, ਏਕੜ 'ਚ 5000 ਏਕੜ 'ਚ। ਹਾਂਜੀ ਹਾਂ, ਮਾਰਵਾੜੀ ਹੈਗਾ, ਮਾਰਵਾੜੀ ਦਰੋਣਾ ਘੋੜਾ ਸੀ, ਉਹਦਾ ਬੱਚਾ ਹੈਗਾ ਜਾਦੂ, ਦੋ ਦੰਦ ਹੈ ਜੀ, 65 ਇੰਚ ਹੈਟ ਹੋਊਗੀ, ਚੰਗਾ ਸਟੱਡ ਹੈ, ਤਕਰੀਬਨ 45 ਕੁ ਘੋੜੀਆਂ ਅਸੀਂ ਉਹ ਤੋਂ ਗੱਭਣਾ ਕਰਾ ਲਈਆਂ, ਬਰੀਡ ਕਰਾ ਲਈਆਂ, 4-5 ਘੋੜੀਆਂ ਉਹਦੀਆਂ ਸੂਪੀਆਂ, ਤੇ ਉਹਦੇ ਬਹੁਤ ਹੀ ਬੱਚੇ ਆਏ ਆ, 4 ਘੋੜੀਆਂ ਸੂਈਆਂ, 4 ਨੇ ਬਛੇਰੀਆਂ ਦਿੱਤੀਆਂ, ਮੱਥੇ ਪਟਾ, 4 ਪੈਰ ਚਿੱਟੇ, ਕਮੈਤ ਬੱਚੀਆਂ, 1-5 ਸੂਈਆਂ, 1 ਬਛੇਰਾ ਦਿੱਤਾ, 4 ਪੈਰ ਚਿੱਟੇ, ਕਾਲਾ, ਮੱਥੇ ਪਟਾ। ਹਾਂਜੀ, ਬਹੁਤ ਚੰਗਾ ਰਿਜ਼ਲਟ ਆ ਗਿਆ। ਹਾਂਜੀ, ਜਿਹੜਾ ਨੁਗਰਾ ਸਟੱਡ ਹੈ ਉਹਦਾ ਵੀ ਚੰਗਾ ਰਿਜ਼ਲਟ ਹੈ। ਹਾਂਜੀ,
ਦੁੱਲਾ ਘੋੜਾ ਫਾਸਟ ਦੁੱਲਾ ਨਾਮ ਹੈ ਜੀ ਇਹਦਾ ਦੁੱਟਣਾ ਇਹਦਾ ਨਹੀਂ ਦੁੱਲਾ ਘੋੜਾ ਫਾਸਟ ਆਇਆ ਉਹ ਤੋਂ ਗੱਬੜ ਹੈ ਇਹ ਅੱਛਾ ਉਹ ਤੋਂ ਗੱਬੜ ਹੈ ਜੀ ਹਾਂਜੀ ਹਾਂ 8 ਮਹੀਨਿਆਂ ਦੀ ਤੇ ਜਿਵੇਂ ਫਾਸਟ ਆਇਆ ਆਪਣੇ ਮੁਕਤਸਰ ਸਾਹਿਬ ਮੇਲਾ ਹੁੰਦਾ ਹੈ ਜੀ ਉੱਥੇ ਹੀ ਆਪਣੇ ਜਿਹੜੇ ਜਾਨਵਰ ਪਹਿਲਾਂ ਇਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਕੰਪੀਟੀਸ਼ਨ ਕਹਿੰਦਾ ਹਾਂਜੀ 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 ਕੰਪੀਟੀਸ਼ਨ ਆਈ ਹੈ ਦਿਖਵਾ ਵੀ ਆਈ ਹੈ ਕੰਪੀਟੀਸ਼ਨ ਵਾਲੇ ਇਹਨਾਂ ਨੂੰ ਜ਼ਰੂਰ ਦਿਖਾਓ ਤੀਜੇ ਨੰਬਰ ਤੇ ਆਈ ਹੈ ਜੀ ਇਹ ਪਰ ਮਹਾਰਾਸ਼ਟਰ ਚ ਆਈ ਹੈ ਅੱਛਾ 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 ਹਾਂਜੀ ਸਹਾਰਨ ਖੇੜੇ ਤੀਸਰੇ ਨੰਬਰ ਤੇ ਆਈ ਹੈ ਤਾਂ ਇਹ ਜਿਹੜਾ ਇਹਦਾ ਨਾਮ ਕੀ ਹੈ ਜੀ ਹਾਂਜੀ ਨਾਮ ਕੀ ਹੈ ਦਾ ਨਾਮ ਤਾਂ ਇਹਦਾ ਹੈ ਜੀ ਜਿਵੇਂ ਇਹ ਬਰੀਡ ਜਿਹੜੀ ਸੁਣਦਾ ਅੱਛਾ ਬਰੀਡ ਦੇ ਹਿਸਾਬ ਨਾਲ ਮੈਥ ਕਹਿ ਦਿੰਦੇ ਆ ਠੀਕ ਹੈ ਠੀਕ ਹੈ ਮੈਥ ਕਹਿ ਦਿੰਦੇ ਤਾਂ ਇਹਨਾਂ ਕੋਲੇ ਜਿਹੜੇ ਜਾਨਵਰ ਆਏ ਪਿਛਲੇ ਸਾਲ ਪਿਛਲੇ ਵਾਰੀ ਜਿਹੜਾ ਹੈਗਾ ਮਹਾਰਾਸ਼ਟਰ ਦੇ ਵਿੱਚੋਂ ਜਿੱਤ ਕੇ ਆਏ ਹੈ ਹਾਂਜੀ ਥਰਡ ਪੋਜੀਸ਼ਨ ਤੇ ਬਿਲਕੁਲ ਤਾਂ ਇਹਦੋਂ ਇਲਾਵਾ ਹੋਰ ਵੀ ਪੋਜੀਸ਼ਨ ਆ ਕਈ ਲੈ ਕੇ ਆਏ ਹੋਣਗੇ ਬਿਲਕੁਲ ਬਿਲਕੁਲ ਕਈ ਲੈ ਕੇ ਆਏ ਹਾਂਜੀ ਜਿਵੇਂ ਉਹ ਹੈਗੀ ਉਹ ਵੀ ਕਮੈਤ ਘੋੜੀ ਹੈ 5 ਕਿਲੇਣੀ ਹੈ ਹਾਂਜੀ ਉਹਦੀ ਵੀ ਅਚੀਵਮੈਂਟ ਹੈ ਨਾ ਹਾਂਜੀ ਹਾਂਜੀ ਤਾਂ ਤੁਸੀਂ ਜਿਹੜੇ ਜਿੰਨੇ ਵੀ ਮੇਲੇ ਹੁੰਦੇ ਆ ਲਗਭਗ ਸਾਰੇ ਹੀ ਕਵਰ ਕਰਦੇ ਹੋ ਜੀ ਸਾਰੇ ਸਾਰੇ ਜੀ ਸਾਰੇ ਇੰਡੀਆ ਦੇ ਵਿੱਚ ਹਾਂਜੀ ਹਾਂਜੀ ਉਹ ਮੇਲੇ ਬਾਰੇ ਵੀ ਜ਼ਰੂਰ ਦੱਸੋ ਜਿੱਥੇ ਜਿੱਥੇ ਤੁਸੀਂ ਹਾਜ਼ਰ ਹੁੰਦੇ ਹੈਗੇ ਅਸੀਂ ਸਾਰੇ ਜਿਵੇਂ ਤੁਸੀਂ ਲਾ ਲਓ ਵੀ ਮੁਕਤਸਰ ਤਾਂ ਮਾਘੀ ਦਾ ਬਹੁਤ ਮੇਨ ਹੈਗਾ ਹਾਂਜੀ ਹਾਂਜੀ ਫਿਰ ਮੁਕਤਸਰ ਦਸਹਿਰੇ ਦਾ ਵੀ ਲੱਗਦਾ ਹੈ ਹਾਂਜੀ ਹਾਂਜੀ ਦਸਹਿਰੇ ਤੇ ਵੀ ਅਸੀਂ ਆਉਨੇ ਆ ਪੰਜਾਬ ਦੇ ਵਿੱਚ ਜਿਵੇਂ ਜਗਰਾਮੀ ਅੰਮ੍ਰਿਤਸਰ ਤੇ ਆ ਹੁਣ ਲੱਗੂਗਾ ਵਿਸਾਖੀ ਤੇ ਦਮਦਮਾ ਸਾਹਿਬ ਗੁਰੂਆਂ ਦੀ ਧਰਤੀ ਤੇ ਪੁਸ਼ਕਰ ਵੀ ਜਾਂਦੇ ਹੋ ਜੀ ਪੁਸ਼ਕਰ ਵੀ ਜੀ ਹਾਂਜੀ ਰਾਜਸਥਾਨ ਚ ਹਨੂਮਾਨਗੜ ਵੀ ਜਾਂਦੇ ਹੋ ਹਨੂਮਾਨਗੜ ਗੰਗਾਨਗਰ ਸਾਰੇ ਮੇਲੇ ਕਵਰ ਕਰਦੇ ਤਾਂ ਜਿੰਨੇ ਵੀ ਹੈਗੇ ਕਹਿੰਦਾ ਮਤਲਬ ਸਾਰੇ ਮੇਲਿਆਂ ਦੇ ਵਿੱਚ ਇਹ ਆਪਦਾ ਡੈਮੋ ਦਿੰਦੇ ਹੈਗੇ ਉੱਥੇ ਸਟੱਡ ਵਾਰਮ ਦੀ ਪ੍ਰਦਰਸ਼ਨੀ ਜ਼ਰੂਰ ਲਗਾਉਂਦੇ ਹੈਗੇ ਹਾਂਜੀ ਹਾਂਜੀ ਤਾਂ ਜਿਹੜੇ ਸ਼ੌਂਕ ਹੈ ਜੀ ਸਾਡਾ 40 ਸਾਲ ਦਾ ਤਜਰਬਾ ਹੈ ਸਾਨੂੰ ਬਹੁਤ ਹੀ ਸ਼ੌਂਕ ਹੈ ਦੋ ਚਾਰ ਚੀਜ਼ਾਂ ਦੇ ਸ਼ੌਂਕ ਹੈ ਇਹ ਚੀਜ਼ਾਂ ਸ਼ੌਂਕ ਚ ਹੀ ਆ ਜਾਂਦੀਆਂ ਨੇ ਭਲਵਾਨੀ ਕਰਾਉਣ ਦਾ ਬੇਟੇ ਭਲਵਾਨ ਹੈ ਹਾਂਜੀ ਹਾਂਜੀ ਇਹ ਅਸਲੇ ਦਾ ਹਾਂਜੀ ਹਾਂਜੀ ਕਹਿੰਦੇ ਬਠਿੰਡੇ ਵਾਲੇ ਅਸਲਾ ਰੱਖਣ ਦੇ ਸ਼ੌਕੀ ਅਸਲੇ ਦਾ ਬੜਾ ਸ਼ੌਂਕ ਹੈ ਇਵੇਂ ਜੇ ਕਰੀ ਘੋੜਿਆਂ ਦਾ ਇਹਨਾਂ ਨੂੰ ਅਸੀਂ ਐਂ ਰੱਖਦੇ ਹਾਂ ਆਪਦੇ ਬੱਚਿਆਂ ਤੋਂ ਵੱਧ ਸਮਝ ਗਿਆ ਹੁਣ ਨੌਕਰ ਖੜਿਆ ਜਿਵੇਂ ਵੀ ਨੇ ਲਿੱਦ ਕਰਤੀ ਇਹਨੂੰ ਪਿੱਛੇ ਕਰ ਇਹਦੇ ਖਰ ਖਰਾ ਫੇਰ ਪੱਕੇ ਬੰਦੇ ਲਾਏ ਹਾਂਜੀ ਪੱਕੇ ਹਾਂਜੀ ਹਾਂ ਬਹੁਤ ਸ਼ੌਂਕ ਹੈ ਬਹੁਤ ਸ਼ੌਂਕ ਨਾਲ ਪਾਲਦੇ ਤਾਂ ਜਿਵੇਂ ਇਹ ਹੈਗੀਆਂ ਸਾਰੀਆਂ ਮਾਰਵਾੜੀ ਇਹ ਸਾਰੀਆਂ ਮਾਰਵਾੜੀ ਘੋੜੀਆਂ ਗੀਆਂ ਹਾਂਜੀ ਉਧਰ ਨੁਗਨੀਆਂ ਹੋ ਗਈਆਂ ਇਹ ਮਾਰਵਾੜੀ ਹੋ ਗਈ ਹਾਂਜੀ ਹਾਂਜੀ ਹਾਂ ਉਹ ਵੈਟ ਹੈ ਜੀ ਹਾਂਜੀ ਹਾਂ ਵੈਟ ਇਹਦੇ ਵਿੱਚ ਅੱਡੋ ਅੱਡੀ ਹੈ ਜਿਵੇਂ ਹੁਣ ਇਹ ਵੀ ਇਹ ਮਾਰਵਾੜੀ ਹੈ ਤੁਸੀਂ ਲਾ ਲਓ ਵੀ ਇਹ ਕਾਲਾ ਕਾਂਟਾ ਘੋੜਾ ਹੈ ਉਹਦੀ ਇਹ ਪੋਤੀ ਹੈ ਹਾਂਜੀ ਉਹ ਬੱਚੀ ਬੈਠੀ ਹੈ ਜਿਵੇਂ ਉਹ ਪਟਵਾਰੀ ਦੀ ਹੈ ਪਟਵਾਰੀ ਘੋੜਾ ਇੱਕ ਬਹੁਤ ਚੰਗਾ ਉਹ ਹੈਗੀ 6 ਮਹੀਨਿਆਂ ਦੀ 17 ਇੰਚ ਹੈਟ ਹੈ ਪਟਵਾਰੀ ਦੀ ਉਹਦੀ ਬੱਚੀ ਹੈ ਇਹ ਉਹ ਪਰਾਂ ਖੜੀ ਇੱਕ ਬੱਚੀ ਉਰੇ ਆ ਜਾਓ ਇੱਧਰ ਦੀ ਕਰੋ ਉਹ ਕਾਲੇ ਕਾਂਟੇ ਦੀ ਬੱਚੀ ਹੈ ਡਾਇਰੈਕਟਰ ਜੀ ਇਹ ਹੈਗੀ 8 ਮਹੀਨਿਆਂ ਦੀ ਹੈ ਜੀ ਹਾਂਜੀ ਹਾਂਜੀ 8 ਮਹੀਨੇ ਦੀ ਹਾਂਜੀ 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 ਇਹ ਘੋੜੀ ਹੈ ਜੀ ਇਹ ਮਾਂ ਪੁੱਤ ਹੈ ਦੋਨੇ ਅਤੇ ਇਹ ਬੱਚਾ ਆਪਣੇ ਕੋਲ ਜਿਹੜਾ ਟੈਂਕ ਘੋੜਾ ਹੈਗਾ ਸਮੁੰਦਰ ਦਾ ਬੱਚਾ 70 ਇੰਚ ਹੈਟ ਉਹਦਾ ਬੱਚਾ ਹੈ ਜੀ ਉਹ ਇਹ ਇਹ ਇਹਦੀ ਮਾਂ ਹੈਗੀ ਇਹ ਫੇਰ ਹੁਣ ਤਕਰੀਬਨ 8 ਮਹੀਨਿਆਂ ਦੀ ਫੇਰ ਇਹ ਸੂਬਰ ਹੈ ਜੀ ਗੱਬਣ ਹਾਂਜੀ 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 ਇਹ ਗੱਬਣ ਹੈ ਆਪਣੇ ਕੋਲ ਖਲੀ ਘੋੜਾ ਹੁੰਦਾ ਸੀ ਬਹੁਤ ਵੱਡਾ ਜੀ ਠੀਕ ਹੈ ਜੀ ਖਲੀ ਘੋੜੇ ਦਾ ਗਾਹਾਂ ਬੱਚਾ ਹੈਗਾ ਉਹਦੀ ਬਰੀਡ ਹੈ ਉਹਦੀ ਬਰੀਡ ਹੈ ਹਾਂਜੀ ਤੇ ਜਿਹੜੇ ਇਹ ਵਾਲੇ ਜੀ ਜਾਨਵਰ ਦੋਨੇ ਹੈ ਇਹ ਮਾਰਵਾੜੀ ਹੈ ਜੀ ਇਹ ਮਾਰਵਾੜੀ ਇਹਨਾਂ ਦੀ ਥੋੜਾ ਜਿਹਾ ਵੱਖਰਾ ਹੀ ਹੈ ਨਾ ਜੀ ਹਾਂਜੀ ਹਾਂ ਹਾਂਜੀ ਹਾਂ ਮਾਰਵਾੜੀ ਦਾ ਤੇ ਇਹਦਾ ਫਰਕ ਹੁੰਦਾ ਜੀ ਬਹੁਤ ਫਰਕ ਆ ਹਾਂਜੀ ਹਾਂ ਇਹ ਵੀ ਕੋਸਟਲੀ ਹੁੰਦੇ ਜੀ ਮਾਰਵਾੜੀ ਕੋਸਟਲੀ ਬਹੁਤ ਹੁੰਦੇ ਆ ਜੀ ਹਾਂ ਜਿਵੇਂ ਮਾਰਵਾੜੀ ਜ਼ਿਆਦਾ ਕੋਸਟਲੀ ਹੁੰਦੇ ਨੇ ਇਹ ਘੋੜੀ ਹੈ ਇਹ ਸੰਜਾਪ ਕਹਿੰਦੇ ਇਹਨੂੰ ਜੀ ਹਾਂਜੀ ਹਾਂਜੀ ਇਹਦਾ ਰੰਗ ਜਿਵੇਂ ਇਹਨੂੰ ਬਰੀਡ ਇਹਦੀ ਸੰਜਾਪ ਘੋੜੀ ਹੈ ਠੀਕ ਹੈ ਜੀ ਹਾਂਜੀ ਇੱਕ ਸਬਜ਼ੀ ਹੁੰਦੀ ਹੈ ਇੱਕ ਸੰਜਾਪ ਹੁੰਦੀ ਹੈ ਸੰਜਾਪ ਹੈ ਜੀ ਸੰਜਾਪ ਹਾਂਜੀ ਹਾਂਜੀ ਇੱਕ ਸਬਜ਼ੀ ਹੁੰਦੀ ਉਹਨੂੰ ਕਹਿੰਦੇ ਲੀਲੀ ਸਬਜ਼ੀ ਹਾਂ ਇਹ ਸੰਜਾਪ ਹਾਂਜੀ ਤਾਂ ਜਿਵੇਂ ਆਪਾਂ ਦੇਖਦੇ ਹਾਂ ਅੱਜ ਦੀ ਪੀੜ੍ਹੀ ਜਿਹੜਾ ਬਾਹਰ ਨੂੰ ਰੁੱਖ ਕਰ ਰਹੀ ਹੈ ਪਰ ਅੰਕਲ ਨੇ ਜਿਹੜਾ ਆਪਣੀ ਪੀੜ੍ਹੀ ਨੂੰ ਹਨਾ ਇਸ ਪੰਜਾਬ ਦੇ ਨਾਲ ਜੋੜਿਆ ਹੋਇਆ ਅਸੀਂ ਤਾਂ ਕਹਿੰਦੇ ਹਾਂ ਵੀ ਇੱਕ ਤਾਂ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ ਹੁਣ ਜਿਵੇਂ ਮੈਨੂੰ ਕੋਈ ਫਿਕਰ ਨਹੀਂ ਮੇਰਾ ਬੇਟਾ ਹੈਗਾ ਮੈਂ ਕਹਿੰਦਾ ਵੀ ਇਹ ਚੰਗੇ ਕੰਮ ਤੇ ਲੱਗਿਆ ਹੋਇਆ ਪੈਸੇ ਦੀ ਕੋਈ ਗੱਲ ਨਹੀਂ ਇਹ ਤਾਂ ਕਰਮਾਂ ਦੀ ਗੱਲ ਹੈ ਬੱਚੇ ਨਾ ਬੱਚੇ ਪਰ ਚੰਗੇ ਕੰਮ ਤੇ ਲੱਗਿਆ ਹੋਇਆ ਅੱਜ ਕੱਲ੍ਹ ਦੀ ਨਵੀਂ ਪਨੀਰੀ ਹੈ ਨਸ਼ਿਆਂ ਮੰਨੀ ਹੋਈ ਪਈ ਹੈ ਨਸ਼ਿਆਂ ਤੋਂ ਮੁਕਤ ਹੋ ਕੇ ਇਹੋ ਜਿਹਾ ਸ਼ੌਂਕ ਪਵੇ ਕੋਈ ਕਬੱਡੀ ਦਾ ਕੋਈ ਭਲਵਾਨੀ ਦਾ ਕੋਈ ਐਂ ਜਾਨਵਰ ਪਾਲਣ ਦਾ ਬਹੁਤ ਹੀ ਚੰਗੀ ਗੱਲ ਹੈ ਸਮਝ ਗਏ ਨਾ ਗੱਲ ਤੁਹਾਨੂੰ ਬਹੁਤ ਖੁਸ਼ੀ ਹੈ ਜੀ ਸੰਤੁਸ਼ਟੀ ਹੈਗੀ ਹੈ ਹਾਂਜੀ ਹਾਂ ਵੀ ਜਿਹੜਾ ਪਰਿਵਾਰ ਚੰਗੇ ਥਾਈਂ ਲੱਗਿਆ ਹੋਇਆ ਹੈ ਨਾ ਤਾਂ ਇਹੀ ਹੁੰਦੀ ਹੈ ਮਾਂ ਪਿਓ ਦੀ ਵੱਡੀ ਮਾਂ ਪਿਓ ਨੂੰ ਤਾਂ ਇਹੀ ਵੱਡੀ ਕਮਾਈ ਹੈ ਜਿਹਦੇ ਬੱਚੇ ਸੁੱਧ ਹੈ ਚੰਗੇ ਕੰਮ ਕਰਦੇ ਹੈ ਚੰਗੇ ਕਰਨੇ ਚਾਹੀਦੇ ਆ ਮੈਂ ਤਾਂ ਸਾਰਿਆਂ ਨੂੰ ਇਹ ਸੁਨੇਹਾ ਦੇਊਂਗਾ ਵੀ ਸਭ ਨੂੰ ਇਹੋ ਜਿਹੇ ਕੰਮ ਚੰਗੇ ਕਰਨੇ ਚਾਹੀਦੇ ਚੰਗੇ ਜਾਨਵਰ ਸ਼ੌਂਕ ਪਾਲਣੇ ਚਾਹੀਦੇ ਭਾਵੇਂ ਮੱਝਾਂ ਰੱਖ ਲਓ ਭਾਵੇਂ ਗਊਆਂ ਭਾਵੇਂ ਘੋੜੇ ਰੱਖ ਲਓ ਬਾਕੀ ਇਹ ਹੋਰ ਹੈ ਗੁਰੂ ਸਾਹਿਬ ਦੀ ਦੇਣ ਹੈ ਹਾਂਜੀ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਹਾਂਜੀ ਹਾਂਜੀ ਇਹ ਚੰਗੀ ਚੀਜ਼ ਆਪਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਦੀਆਂ ਨੇ ਇਹਦੇ ਨਾਲ ਕੀ ਹੈ ਵੀ ਚੰਗੇ ਚੰਗੇ ਬੰਦਿਆਂ ਨਾਲ ਸਾਡਾ ਵਾਹ ਵਾਸਤਾ ਰਹਿੰਦਾ ਹੈ ਅੰਕਲ ਦਾ 40 ਸਾਲ ਦਾ ਤਜਰਬਾ ਸਾਨੂੰ ਇਹਨਾਂ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ